ਲਜ਼ਮ ਹੈ ਜਿਨ੍ਹਾਂ ਕੋਲ ਹਥਿਆਰ ਹਨ ਜਿਨ੍ਹਾਂ ਕੋਲ ਹਥਿਆਰ ਹਨ ਉਹ ਜਿਉਣਾ ਨਹੀਂ ਜਾਣਦੇ ਸਿਰਫ ਮਰਨਾ ਤੇ ਮਾਰਨਾ ਜਾਣਦੇ ਹਨ ਖੇਡਣਾ ਨਹੀਂ ਜਾਣਦੇ ਖੇਡ ਵਿਗਾੜ ਨਹੀਂ ਜਾਣਦੇ ਸ਼ਿਕਾਰ ਖੇਡ ਦੇ ਖੇਡ ਦੇ ਖੰਖਾਰ ਸ਼ਿਕਾਰੀ ਹਰ ਪਲ ਸ਼ਿਕਾਰ ਲੱਭਦੇ ਜਿਨ੍ਹਾਂ ਕੋਲ ਹਥਿਆਰ ਹਨ ਉਹਨਾਂ ਕੋਲ ਬਹੁਤ ਕੁਝ ਹੈ ਖੁਸ਼ੀਆਂ ਖੇੜਿਆ ਚਾਵਾਂ ਤੋਂ ਸਿਵਾ ਅਧਿਆਰਾ ਵਾਲਿਆਂ ਕੋਲ ਪੰਡਾਂ ਦੀਆਂ ਪੰਡਾਂ ਹੰਕੜ ਹੈ ਹੰਕਾਰ ਹੈ ਬੇਮਹਾਰ ਜੰਗਲੀ ਵਿਹਾਰ ਹੈ ਜਾਨ ਲੈਣਾ ਕਿਰਦਾਰ ਹੈ ਰਹਿਮ ਤੋਂ ਸਿਵਾ ਉਹ ਨਹੀਂ ਜਾਣਦੇ ਹਰ ਹਥਿਆਰ ਦਾ ਮੂੰਹ ਕਾਲਾ ਹੁੰਦਾ ਤੇ ਮੌਤ ਤੋਂ ਸਿਵਾ ਉਹ ਕੁਝ ਵੀ ਵੰਡਣ ਦੇ ਕਾਬਿਲ ਨਹੀਂ ਹੁੰਦੇ ਬੇਰਹਿਮ ਦਰਿੰਦੇ ਜਹੇ ਹਥਿਆਰਾਂ ਦੇ ਵਣਜਾਰੇ ਅੰਤਰਰਾਸ਼ਟਰੀ ਹਥਿਆਰੇ ਆਦਮਖੋਰ ਵਰਤਾਰੇ ਜ਼ਿੰਦਗੀ ਤੋਂ ਕੋਹਾਂ ਦੂਰ ਹਥਿਆਰਾਂ ਵਾਲਿਆਂ ਕੋਲ ਸ਼ਬਦ ਨਹੀਂ ਹੁੰਦੇ ਧਮਕੀਆਂ ਹੁੰਦੀਆਂ ਹਨ ਮਰਨ ਮਾਰਨ ਦੀਆਂ ਹੌਂਕਦੀਆਂ ਜੀਭਾਂ ਹੁੰਦੀਆਂ ਹਨ ਉਹਨਾਂ ਕੋਲ ਝਾਂਜਰਾ ਨਹੀਂ ਹੁੰਦੀਆਂ ਚਾਵਾਂ ਦੇ ਪੈਰੀਂ ਪਾ ਕੇ ਨੱਚਣ ਲਈ ਸ਼ਿੰਕਾਰ ਉਹਨਾਂ ਦੇ ਸ਼ਬਦ ਕੋਸ਼ ਦਾ ਹਿੱਸਾ ਨਹੀਂ ਬਣਦੇ ਕਦੇ ਧਰਤੀ ਤੇ ਵਿਸ਼ਿਪਸ਼ਾਈ ਰਹਿ ਜਾਂਦੀ ਹੈ ਫੁੱਲਾਂ ਕੱਢੀ ਚਾਦਰ ਹੋਰ ਕੁਝ ਨਹੀਂ ਹੁੰਦਾ ਉਹਨਾਂ ਕੋਲ ਜਿੰਨਾਂ ਕੋਲ ਹਥਿਆਰ ਹੁੰਦਾ ਹੈ ਹਥਿਆਰਾਂ ਵਾਲਿਆਂ ਕੋਲ ਸ਼ਬਦ ਨਹੀਂ ਹੁੰਦੇ ਧਮਕੀਆਂ ਹੁੰਦੀਆਂ ਹਨ ਮਰਨ ਮਾਰਨ ਦੀਆਂ ਹੌਂਕਦੀਆਂ ਜੀਭਾਂ ਹੁੰਦੀਆਂ ਹਨ ਉਨਾਂ ਕੋਲ ਝਾਂਜਰਾ ਨਹੀਂ ਹੁੰਦੀਆਂ ਚਾਵਾ ਦੇ ਪੈਰੀ ਪਾ ਕੇ ਨੱਚਣ ਲਈ ਸ਼ੰਕਾਰ ਉਹਨਾਂ ਦੇ ਸ਼ਬਦ ਕੋਸ਼ ਦਾ ਕਦੇ ਹਿੱਸਾ ਨਹੀਂ ਬਣਦਾ ਧਰਤੀ ਤੇ ਵਿਸ਼ ਵਿਸ਼ਾਈ ਰਹਿ ਜਾਂਦੀ ਹੈ ਫੁੱਲਾ ਕੱਢੀ ਚਾਦਰ ਹੋਰ ਕੁਝ ਨਹੀਂ ਹੁੰਦਾ ਉਹਨਾਂ ਕੋਲ ਜਿਨ੍ਹਾਂ ਕੋਲ ਸਿਰਫ ਹਥਿਆਰ ਹੁੰਦਾ ਹੈ ਤਲਵਾਰ